तार कहाँ ले जाई
अब कैसे भर पावो। तारीख कहाँ ले जाई।
जानना चाहना जिस दी खास तमन्ना उड़ीक लैके जीवन भर मन अंदर कोई तांग बनाई रखा उंदा पता ही ना हो जे मैं चाहना तो की चाहना जिस चीज ले सारा जीवन कुछ कालना कालना कुछ करा ते इस ख्यालों करा के इस कालना दे बदले विच आ कुछ प्राप्त होगा आखिर वो है कि ये ते पता होना चाहिए ना ऐसा ख्याल है बाबा कबीर जी का शब्द कुदरती लड़ीवार शब्दों में आज दे दिहाड़े आ गया शरीर दी खेचल कारण ना चाहते हुए भी दिल भी की ताज दा दिहाड़ा कैसा है इस दिन की हाजिरी जरूरी है। बाबा कबीर ने अपने शब्द राही प्रेरणा भी दे दी समझाने की लोड़ सी हम देखना है कई गल्लां परमार्थ की दुनिया में बड़िया प्रचलित ने है फलाना तर गया उनकी संगत विच गया तर गया कृपा कर दिती तार दिता तरना जा तारना है कि होर स्पष्ट करने लिए उन्दे नाल जोड़ दिता गया तरन दी निशानी है पार उतारा मुक्ति हो जानी बाबा कबीर जी ने एक लफज कह के एक सवाल खड़ा कर दिता तारन तारन तबे लग कहीं है तरना या तारना उदों तक ही मनुख कही जाता क्याफे बना के कही जाता कहावत बन गई बड़िया मुद्दतों तो सदियों तो यह लफज धार्मिक खेत्र विच बड़ा प्रचलित हो गया पर अजीब गल है लोग उदों तक कही जाते ने जदों तक इनू जानते नहीं भी आखिर तरना है कि तारना है कि तारन तारन तबे लग कही है जब लग तत न जाने जदों तक असलियत नहीं जानता आखने जेड़ा रब नाल जुड़ जाए जेड़ा प्रभु नाल जुड़ जाए उतर जांदा कुछ तो कहंदा बिना समझे समझाए भी सहारा लई गए ज्ञान ध्यान
किछ कर्म न जाना नाहन निर्मल करनी साध संगत कै अंचल लावो बिखम नदी जाए तरनी। वो नदी किथे है उनकी गहराई की है उन्हें किवें तरना है कोई सवाल नहीं समझने की लोड़ नहीं जब लग तत ना जाने जेड़ा उस नदियों पार हो गया भाव वो मुक्त हो गया। बाबा कबीर जी ने मेरे रब ते एक सवाल खड़ा कर दिता कहन लगे हे मेरे रब जेड़ा तेरे नाल जुड़ जांदा है जेड़ा तेरा सहारा लैंदा है लोग कहंदे ने तू तार दिना वो मुक्त हो जांदा है। भई मैं तो ना तरना चाहना ना मैं मुक्ति चाहना पहले मैनू समझा बिना जाने ना मैं तरना चाहना बिना जाने ना मैं मुक्ति चाहना पहले मैनू समझा जे तू मैनू तारेगा तो कित्थे ले जाएगा। राम मोको तार कहां ले जाई है ये मैनू तारेगा ते तार के मैं किथे चला जावांगा मैनू किथे ले जाएगा ते जेड़ी मुक्ति तरन तो बाद मिलदी है वो मुक्त मुक्ति किथे होवेगी किसे सतमें आकाश विच किसे पताल विच किसे देश दी किसे खास स्टेट विच किसे खास घर विच मैनू भी ती पता लगना चाहिए पछाण लवां सोधो मुकत कहां देओ तुसी मैनू किथे दोगे वो मुक्ति किथे दोगे कैसी वो मुक्ति क्यों जी होगी ताकि मैनू पता लग जाए भी आसी मुक्ति जिंदे पिछे मैं रब नाल जुड़िया जिहड़ी मैनू प्रभु ने दित्ती है। सोधो मुकत कहां दियो कैसी कर प्रसाद मोह पाई है जिहड़ी तू रहमत करके मेरी झोली पावेगा कम से कम उस मुक्ति दा मैनू पता होना चाहिए मैनू पहले समझा दे मैं एवें मुक्ति दे सहारे नहीं तुरना चाहता क्योंकि हुण तक ते मैं ये समझिया सी कि तू आप खुद ही मुक्ति है तू आप खुद मुक्ति है क्योंकि जदों तेरा नाम सुनिया ते पता लग गया बंधन ते मुक्ता घट घट जुकता तू बंधन है नहीं तू मुक्त है तेरे ते किसे दी बंधन गुलामी लागू ही नहीं हुंदी दुनिया दे किसे एक मुल्क विच्चों दूजे मुल्क विच जाना होवे वीजा चाहिदा है उत्थे सरकारां दे कानून बदल जांदे ने जदों तुसी उस धरती ते कदम रखदे हो उत्थों दे कानून तुहाडे ते भी लागू हो जांदे ने इजाजत बिना तुसी उस धरती ते कदम भी नहीं रख सकदे। पर केड़ी अजीब गल है जदों मैं तेरी गल सुनना उत्थे आखिया जांदा तू सबनी थाई जिथे हो जाई तू हर थां ते रहना है कोई टिकाणा ऐसा नहीं जिथे तू ना होवे कि उस शहर उस नगरी उस स्टेट विच उस देश विच जाने लई तू कोई वीजा लिया है कोई कागज पत्र तैयार किया तैनू किसे नहीं रोकिया तू आखेगा जे मैनू भी वीजा लेना पवे मैनू भी कोई रोक सकदा होवे फिर मैं मुक्त किवें होवां।
ਕੀਤੀ ਤਾਂ ਤੂੰ ਆਪ ਹੈ, ਕਿਉਂਕਿ ਕਿਸੇ ਦੇਸ਼ ਦਾ ਕਾਨੂੰਨ ਤੇਰੇ ਤੇ ਲਾਗੂ ਨਹੀਂ ਹੁੰਦਾ। ਸੰਸਾਰ ਦਾ ਕੋਈ ਮਨੁੱਖ ਆਪਣਾ ਹੁਕਮ ਤੇਰੇ ਤੇ ਚਲਾ ਨਹੀਂ ਸਕਦਾ। ਇਸ ਲਈ ਜੇ ਤੂੰ ਆਪ ਖੁਦ ਮੁਕਤ ਹੈ, ਮੁਕਤੀ ਹੈ ਹੀ ਤੂੰ, ਤੇ ਫਿਰ ਮੈਂ ਸੋਚੀ ਪੈ ਗਿਆ ਜੇ ਤੇਰੇ ਤੋਂ ਦੂਰ ਹੋ ਜਾਵਾਂ ਤੇ ਮੈਂ ਬਾਕੀ ਕਿਹੜੀ ਮੁਕਤੀ ਰਹਿ ਗਈ ਜਿੱਥੇ ਮੈਂ ਪਾਲਣ ਜਾਵਾਂਗਾ। ਜੋ ਤੂੰ ਮੁਕੋ ਦੂਰ ਕਰਤਾ ਹੋ ਮੁਕਤ ਬਤਾ। ਮੁਕਤੀ ਮੈਨੂੰ ਚਾਹੀਦੀ, ਇਹ ਨਹੀਂ ਕਿ ਮੈਨੂੰ ਮੁਕਤੀ ਨਹੀਂ ਚਾਹੀਦੀ। ਗੁਲਾਮੀ ਤਾਂ ਕਿਸੇ ਨੂੰ ਵੀ ਨਹੀਂ ਚੰਗੀ ਲੱਗਦੀ। ਗੁਲਾਮ ਦਾ ਕੋਈ ਜੀਵਨ ਹੈ? ਗੁਲਾਮੀ ਕਿਸੇ ਨੂੰ ਵੀ ਨਹੀਂ ਚੰਗੀ ਲੱਗਦੀ, ਮੈਨੂੰ ਵੀ ਨਹੀਂ ਚੰਗੀ ਲੱਗਦੀ। ਮੈਨੂੰ ਵੀ ਮੁਕਤੀ ਚਾਹੀਦੀ ਹੈ, ਪਰ ਮੈਂ ਚਾਹੁੰਦਾ ਮੈਨੂੰ ਸਮਝਾ ਦੇ ਮੁਕਤੀ ਕਿੱਥੇ ਮਿਲਦੀ ਏ, ਜੇ ਤੂੰ ਦੇਣਾ ਤੇ ਕਿੱਥੇ ਦੇਣਾ, ਮੁਕਤੀ ਦੀ ਕੀ ਸ਼ਕਲ ਹੈ। ਮੈਂ ਵੀ ਮੁਕਤੀ ਪਾਲ ਰਿਹਾ। ਮੈਨੂੰ ਪਤਾ ਲੱਗਾ ਕਿ ਤੂੰ ਮੁਕਤੀ ਰੂਪ ਹੈ, ਕਿਉਂਕਿ ਤੂੰ ਕਿਸੇ ਦਾ ਗੁਲਾਮ ਨਹੀਂ, ਤੂੰ ਮੁਕਤੀ ਰੂਪ। ਤੇਰੇ ਤੇ ਕਿਸੇ ਦਾ ਕਾਨੂੰਨ ਲਾਗੂ ਨਹੀਂ ਹੁੰਦਾ। ਸੰਸਾਰ ਦੀਆਂ ਸਰਕਾਰਾਂ ਬਦਲ ਜਾਣ, ਤੇਰੇ ਤੇ ਕਿਸੇ ਦਾ ਕਾਨੂੰਨ ਲਾਗੂ ਨਹੀਂ ਹੁੰਦਾ। ਇੰਦਰਾ ਦਾ ਕਾਨੂੰਨ ਤੇਰੇ ਤੇ ਲਾਗੂ ਨਹੀਂ, ਬਾਦਲ ਦਾ ਕਾਨੂੰਨ ਤੇਰੇ ਤੇ ਲਾਗੂ ਨਹੀਂ, ਮੋਦੀ ਦਾ ਕਾਨੂੰਨ ਤੇਰੇ ਤੇ ਇਫੈਕਟਿਵ ਨਹੀਂ। ਬੰਧਨ ਤੇ ਮੁਕਤ ਹੈ, ਤੇ ਮੈਂ ਵੀ ਚਾਹੁੰਦਾ ਗੁਲਾਮੀ ਤੋਂ ਰਹਿਤ ਹੋਵਾਂ। ਮੈਂ ਸੋਚੀ ਪੈ ਗਿਆ ਜੇ ਤੇਰਾ ਦਰ ਮੁਕਤ ਹੈ ਤੇ ਮੈਂ ਤੇਰੇ ਦਰ ਤੇ ਜਾਵਾਂ। ਮੈਂ ਚਾਹੁੰਦਾ ਅੱਜ ਦਾ ਦਿਹਾੜਾ ਵੀ ਹੈ, ਬਾਬਾ ਕਬੀਰ ਜੀ ਦਾ ਸ਼ਬਦ ਵੀ ਹੈ, ਇਹਦੇ ਵਿੱਚ ਅਸੀਂ ਅੱਜ ਦੇ ਹਾਲਾਤ ਨੂੰ ਵੀ ਸਮਝ ਲਈਏ। ਮੈਂ ਸੋਚਿਆ ਮੈਂ ਉਸ ਦਰ ਤੇ ਜਾਵਾਂ, ਮੁਕਤੀ ਕਾ ਦਰ ਪਾਵਣ ਹੈ, ਸਤਿਗੁਰੂ ਨੇ ਬਾਣੀ ਵਿੱਚ ਆਖਿਆ। ਮੈਂ ਮੁਕਤੀ ਦੇ ਦਰਵਾਜ਼ੇ 'ਤੇ ਜਾਵਾਂ, ਮੁਕਤੀ ਰੱਬ ਨੂੰ ਆਖਦੇ ਨੇ, ਅਤੇ ਮੈਂ ਉਹਦੇ ਦਰ 'ਤੇ ਜਾਵਾਂ ਤਾਂ ਕਿ ਮੈਨੂੰ ਮੁਕਤੀ ਮਿਲ ਸਕੇ। ਮੈਂ ਰੱਬ ਦੇ ਦਰ 'ਤੇ ਪੁੱਜ ਗਿਆ। ਬਾਬਾ ਨਾਮਦੇਵ ਜੀ ਦਾ ਇੱਕ ਸ਼ਬਦ ਹੈ, ਉਹਨੇ ਵੀ ਆਪਣੀ ਹੱਡ ਬੀਤੀ ਸੁਣਾਈ ਹੈ। ਉਹ ਕਹਿੰਦਾ ਮੈਂ ਵੀ ਮੁਕਤੀ ਪਾਲਦਾ ਪਾਲਦਾ ਰੱਬ ਦੇ ਭਗਵਾਨ ਦੇ ਦਰ 'ਤੇ ਪੁੱਜ ਗਿਆ, ਪਰ ਜਾ ਕੇ ਹੈਰਾਨ ਹੋ ਗਿਆ ਦਰ ਮੁਕਤੀ ਦਾ ਤੇ ਕਾਬਜ਼ ਬ੍ਰਾਹਮਣ ਮੁਕਤੀ ਲੈਣ ਆਇਆ, ਇੱਥੇ ਤਾਂ ਮੈਂ ਕਾਬਜ਼ ਹਾਂ, ਉਹ ਭਲਾ ਮੈਨੂੰ ਕਿਵੇਂ ਬਰਦਾਸ਼ਤ ਕਰਦਾ। ਬਾਬਾ ਨਾਮਦੇਵ ਜੀ ਨੇ ਆਖਿਆ, ਕਹਿਣ ਲੱਗੇ ਅਲਾਵੰਤੀ ਇਹ ਭਰਮ ਜੋ ਹੈ, ਮੁਝ ਉਪਰ ਸਭ ਕੋ ਪਿਲਾ। ਜਿੰਨੇ ਬ੍ਰਾਹਮਣ ਸਨ ਉਸ ਠਾਕਰ ਦੁਆਰੇ ਵਿੱਚ ਬੈਠੇ, ਸਾਰੇ ਮੇਰੇ 'ਤੇ ਹੀ ਕਰੋਪ ਹੋ ਗਏ, ਮੇਰੇ 'ਤੇ ਗੁੱਸੇ ਵਿੱਚ ਆ ਗਏ, ਮੇਰੇ ਸਾਹਮਣੇ ਤਲਵਾਰਾਂ ਚੁੱਕ ਲਈਆਂ, ਮੇਰੇ ਸਾਹਮਣੇ ਡਾਂਗਾਂ ਚੁੱਕ ਲਈਆਂ। ਇਹ ਕੌਣ ਹੁੰਦਾ ਇੱਥੋਂ ਮੁਕਤੀ ਪਾਲਣ ਆਇਆ ਹੋਇਆ, ਇੱਥੇ ਅਸੀਂ ਕਾਬਜ਼ ਹਾਂ। ਅਕਸਰ ਉਹ ਹੁੰਦਾ, ਅੱਜ ਪਲਕ ਵਿੱਚ ਵੀ ਤੁਸੀਂ ਦੇਖਿਆ ਆ ਜਾਏਗਾ ਸਵੇਰ ਕੋਈ ਉੱਥੇ ਮੁਕਤੀ ਪਾਲਣ ਜਾਵੇ, ਮੁਕਤੀ ਦੇ ਦਿਹਾੜਾ ਮਨਾਉਣ ਲਈ ਕੋਈ ਉੱਥੇ ਮੁਕਤੀ ਦੀ ਗੱਲ ਕਰਨ ਜਾਵੇ, ਬ੍ਰਾਹਮਣ ਨੂੰ ਕਿਵੇਂ ਚੰਗਾ ਲੱਗੇ। ਕੱਲ ਵੀ ਇਵੇਂ ਹੋਇਆ, ਕਈ ਲੋਕ ਕਈਆਂ ਪਾਸਿਆਂ ਤੋਂ ਮੁਕਤੀ ਦੀ ਗੱਲ ਕਰਨ ਵਾਲੇ ਵਾਸਤੇ, ਮੁਕਤੀ ਦੀ ਪਛਾਣ ਕਰਨ ਵਾਸਤੇ
ਉੱਥੇ ਇਕੱਠੇ ਹੋ ਕੇ ਗੱਲ ਕਰਨਾ ਵਿਚਾਰਾਂ ਕਰਨਾ ਚਾਹੁੰਦੇ ਸਨ ਪਰ ਵਕਤ ਦੇ ਬ੍ਰਾਹਮਣ ਨੂੰ ਇਹ ਗੱਲ ਬਰਦਾਸ਼ਤ ਨਾ ਹੋਈ। ਬਾਬਾ ਨਾਮਦੇਵ ਜੀ ਦੇ ਕਹੇ ਮੁਤਾਬਕ ਮਜੂ ਉੱਪਰ ਸਭ ਕੋਪਲਾ ਸਾਰੇ ਗੁੱਸੇ ਵਿੱਚ ਆ ਗਏ ਤੇ ਕੀਤਾ ਕਿ ਸੂਦ ਸੂਦ ਕਰ ਮਾਰ ਉਠਾਇਓ ਡਾਂਗਾਂ ਚੁੱਕ ਲਈਆਂ ਕਿਰਪਾਨਾਂ ਚੁੱਕ ਲਈਆਂ। ਇਹ ਕੌਣ ਸ਼ੂਦਰ ਆ ਗਿਆ ਇੱਥੇ ਮੁਕਤੀ ਪਾਲਣ ਲਈ? ਇਹਨੂੰ ਮੁਕਤੀ ਦਾ ਦਰ ਸਮਝ ਕੇ ਇੱਥੇ ਮੁਕਤੀ ਕਾ ਦਰ ਪਾਵਣੇ ਆ ਇੱਥੇ ਆ ਕੇ ਮੁਕਤੀ ਦੀ ਗੱਲ ਕਰਨਾ ਚਾਹੁੰਦਾ ਇੱਥੇ ਨਹੀਂ ਕਰ ਸਕਦਾ। ਸੂਦ ਸੂਦ ਕਰ ਮਾਰ ਉਠਾਇਓ ਕਹਾ ਕਰੋ ਬਾਪ ਬੀਠਲਾ। ਤੇ ਮੈਂ ਸੋਚੀ ਪੈ ਗਿਆ ਇਹ ਮੇਰੇ ਰੱਬ ਆਇਆ ਸਾਂ ਤੇਰੇ ਦਰ ਤੇ, ਤੂੰ ਮੁਕਤੀ ਹੈ, ਤੇਰੇ ਦਰ ਤੇ ਮੁਕਤੀ ਮਿਲਦੀ ਹੈ। ਇੱਥੇ ਗੁਲਾਮੀ ਦੀਆਂ ਜ਼ੰਜੀਰਾਂ ਕੱਟੀਆਂ ਜਾਂਦੀਆਂ ਨੇ ਤੇ ਜੇ ਇੱਥੇ ਨਹੀਂ ਮਿਲਦੀ ਤੇ ਫਿਰ ਆਖਰ ਮਰਨ ਤੋਂ ਬਾਅਦ ਦਿਓਗੇ ਕੋਈ ਮੁਕਤੀ? ਮੈਨੂੰ ਉਸ ਮੁਕਤੀ ਦੀ ਲੋੜ ਨਹੀਂ। ਜੇ ਜਿਉਂਦਿਆਂ ਮੁਕਤੀ ਨਹੀਂ ਤੇ ਮਰਨ ਤੋਂ ਬਾਅਦ ਮੈਨੂੰ ਕਿਸੇ ਮੁਕਤੀ ਦੀ ਲੋੜ ਨਹੀਂ। ਦੇਖ ਅੱਜ ਮੈਂ ਥਾਂ ਥਾਂ ਦਾ ਗੁਲਾਮ ਹਾਂ, ਮੁਕਤੀ ਭਾਲਣਾ ਖਾਕੀ ਨਿਕਰਾਂ ਵਾਲਿਆਂ ਦਾ ਗੁਲਾਮ ਹਾਂ, ਨੀਲੀਆਂ ਪੱਗਾਂ ਵਾਲਿਆਂ ਦਾ ਗੁਲਾਮ ਹਾਂ, ਚਿੱਟੇ ਚੋਲਿਆਂ ਵਾਲਿਆਂ ਦਾ ਗੁਲਾਮ ਹਾਂ, ਕੁਰਸੀਆਂ ਅਤੇ ਪਦਵੀਆਂ ਵਾਲਿਆਂ ਦਾ ਗੁਲਾਮ ਹਾਂ। ਕਿਹੜੀ ਕਿਹੜੀ ਗੁਲਾਮੀ ਦੀ ਤਸਵੀਰ ਮੈਂ ਤੇਰੇ ਸਾਹਮਣੇ ਰੱਖਾਂ? ਮੇਰੇ ਦੁਆਰੇ ਤਾਂ ਹੈ ਹੀ ਗੁਲਾਮੀ ਗੁਲਾਮੀ, ਮੁਕਤੀ ਭਾਲਣਾ ਆ। ਤੇ ਇਸ ਦਰਬਾਰ ਤੇ ਜਿਹੜੇ ਕਾਬਜ ਲੋਕ ਬ੍ਰਾਹਮਣ ਬੈਠੇ ਨੇ ਉਹ ਮੁਝ ਉੱਪਰ ਸਭ ਕੋਪਲਾ, ਸੂਦ ਸੂਦ ਕਰ ਮਾਰ ਉਠਾਇਓ, ਮੂਏ ਹੋਏ ਜੋ ਮੁਕਤ ਦਿਓਗੇ ਮੈਨੂੰ ਉਸ ਮੁਕਤੀ ਦੀ ਲੋੜ ਨਹੀਂ। ਮੈਂ ਸੋਚ ਰਿਹਾ ਸੀ ਕਿਹੜੇ ਭੋਲੇ ਨੇ ਕੁਛ ਲੋਕ, ਸੰਤ ਜਰਨੈਲ ਸਿੰਘ ਦੇ ਤਸਵੀਰਾਂ ਦੇ ਬੋਰਡ ਲਗਾਉਣ ਵਾਲੇ, ਉਹ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਤੁਸੀਂ ਸਮਝਦੇ ਹੋ ਅੱਜ ਸੰਤ ਜਰਨੈਲ ਸਿੰਘ ਦੇ ਤਸਵੀਰਾਂ ਦੀਵਾਰਾਂ 'ਤੇ ਲਗਾ ਕੇ ਅਸੀਂ ਬੜਾ ਵੱਡਾ ਕੰਮ ਕਰ ਰਹੇ ਹਾਂ। ਤੁਸੀਂ ਲਗਾ ਰਹੇ ਹੋ, ਪੜ੍ਹ ਰਹੇ ਨੇ, ਤੁਹਾਨੂੰ ਪਤਾ ਹੋਵੇ ਇੱਥੇ ਉਹ ਲੋਕ ਵੀ ਰਹਿੰਦੇ ਨੇ ਜਿਨ੍ਹਾਂ ਨੇ ਕੁਝ ਸਾਲ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਟੇਸ਼ਨ 'ਤੇ ਲੱਗੀ ਹੋਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਫੋਟੋ ਉਤਾਰ ਕੇ ਤੋੜੀ ਸੀ, ਉਹ ਤਸਵੀਰ ਤੋੜ ਕੇ ਪੈਰਾਂ ਵਿੱਚ ਰੋਲੀ ਸੀ। ਤੁਸੀਂ ਕਿਸ ਤਸਵੀਰ ਦੀ ਗੱਲ ਕਰਦੇ? ਤਸਵੀਰ ਲਗਾਉਣ ਵਾਲੇ ਹੋ ਭੋਲੇ ਹੋ, ਇਹ ਤਸਵੀਰ ਨਹੀਂ, ਅਸਲ ਤਸਵੀਰ ਸੀ ਉਹਦਾ ਬੁਲੰਦ ਨਾਰਾ। ਇਹ ਤਸਵੀਰ ਤਾਂ ਤੁਸੀਂ ਲਗਾਓਗੇ ਉਹ ਪੜ੍ਹ ਦੇਣਗੇ, ਤੁਸੀਂ ਲਗਾਓਗੇ ਉਹ ਪੜ੍ਹ ਦੇਣਗੇ। ਜੇ ਕਦੀ ਤਸਵੀਰ ਲਗਾਉਣਾ ਚਾਹੁੰਦੇ ਹੋ ਤਾਂ ਉਹਦੀ ਤਸਵੀਰ ਸੀ ਅਸਲ ਉਹਦਾ ਪੈਦਾ ਕੀਤਾ ਹੋਇਆ ਬੁਲੰਦ ਨਾਰਾ। ਤੇ ਉਹ ਨਾਰਾ ਕੀ ਸੀ? ਸਿੰਘੋ ਅਸੀਂ ਇਸ ਦੇਸ਼ ਵਿੱਚ ਗੁਲਾਮ ਹਾਂ, ਉਹਦਾ ਨਾਰਾ ਸੀ। ਸਿੱਖੋ ਅਸੀਂ ਇਸ ਦੇਸ਼ ਵਿੱਚ ਗੁਲਾਮ ਹਾਂ, ਗੁਲਾਮੀ ਦੀਆਂ ਜ਼ੰਜੀਰਾਂ ਤੋੜਨ ਲਈ ਉੱਠੋ। ਇਹ ਉਹਦੀ ਅਸਲ ਤਸਵੀਰ ਹੈ। ਜੇ ਕਦੀ ਤੁਸੀਂ ਆਪਣੇ ਹਿਰਦਿਆਂ ਵਿੱਚ ਉੱਕਰ ਲੈਂਦੇ ਇਸ ਤਸਵੀਰ ਨੂੰ, ਨਹੀਂ ਉੱਕਰ ਸਕੇ, ਅਸੀਂ ਤਾਂ ਆਪਣੇ ਪਹਿਨਣ ਵਾਲੇ ਕੱਪੜਿਆਂ 'ਤੇ, ਕਾਗਜ਼ਾਂ 'ਤੇ, ਪੇਪਰਾਂ 'ਤੇ, ਬੋਰਡਾਂ 'ਤੇ ਬਣਾ ਬਣਾ ਟੰਗ ਦਿੱਤੇ, ਉਹਨਾਂ ਨੇ ਪਾੜ ਦਿੱਤੇ, ਅਸੀਂ ਫਖਰ ਇਹਨੇ ਵਿੱਚ ਕਰ ਲਿਆ। ਮੈਂ ਦੇਖਿਆ ਪਿਛਲੇ ਦਿਨਾਂ ਵਿੱਚ ਕੁਛ ਲੋਕ ਆਪਣੀਆਂ ਸ਼ਰਟਾਂ 'ਤੇ ਹੀ ਤਸਵੀਰ ਬਣਾਈ ਫਿਰਦੇ ਨੇ, ਇਹਨੇ ਵਿੱਚ ਹੀ ਖੁਸ਼ ਨੇ। ਉਹ ਭਲਿਓ
ਉਹਦੀ ਅਸਲ ਤਸਵੀਰ ਤਾਂ ਸੀ ਉਹਦਾ ਨਾਰਾ ਉਹਦਾ ਇੱਕ ਸੱਦਾ ਤੇ ਉਹ ਨਾਰਾ ਸੀ ਅੱਜ ਦਾ ਦਿਹਾੜਾ ਜਿਹੜਾ ਹੈ ਵਰਿਆਂ ਪਹਿਲੇ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪਾਂ ਦੀ ਬੇਅਦਬੀ ਹਜ਼ਾਰਾਂ ਸਿੱਖਾਂ ਦਾ ਕਤਲ ਲੱਖਾਂ ਦਾ ਉਜਾੜਾ ਤੇ ਅੱਜ ਤੱਕ ਜਿਨ੍ਹਾਂ ਦਾ ਕੋਈ ਹਿਸਾਬ ਨਹੀਂ ਉਹਨਾਂ ਦਾ ਐਨਕਾਊਂਟਰ ਕਰਕੇ ਖਤਮ ਕਰ ਦੇਣਾ ਜਿਨ੍ਹਾਂ ਦੀ ਗਿਣਤੀ ਕੋਈ ਨਹੀਂ ਅਤੇ ਸਿੱਖ ਅੱਜ ਦਾ ਦਿਹਾੜਾ ਵੀ ਨਾ ਮਨਾ ਸਕੇ ਅਤੇ ਉਸ ਦੇ ਅਸਥਾਨ 'ਤੇ ਵੀ ਇੱਕ ਇਸੇ ਚੀਜ਼ ਨੇ ਮੈਨੂੰ ਬੈੱਡ ਤੋਂ ਉਠਾ ਕੇ ਇੱਥੇ ਲਿਆਉਂਦਾ ਹੈ। ਭਲਿਆ ਅੱਜ ਵੀ ਪਿਆ ਰਹੇਗਾ ਇਹ ਦਿਨ ਨਿਕਲ ਜਾਣਾ ਹੈ ਆਖਰੀ ਦਿਨ ਹੈ ਉਸ ਘੱਲੂਘਾਰੇ ਵੀਕ ਦਾ ਜੇ ਕੁਝ ਕਹਿ ਸਕਣਾ ਤਾਂ ਆਵਾਜ਼ ਕਿਉਂਕਿ ਉਹਦਾ ਨਾਰਾ ਹੀ ਤਾਂ ਸਭ ਕੁਝ ਸੀ ਅਸਲ ਤਸਵੀਰ ਉਹ ਹੈ ਜਿਵੇਂ ਕਿਸੇ ਸ਼ਾਇਰ ਨੇ ਇੱਕ ਗੱਲ ਕਹੀ ਹੈ ਨਾ ਉਹ ਕਹਿੰਦਾ ਦਿਲ ਕੇ ਆਈਨੇ ਮੈਂ ਹੈ ਤਸਵੀਰ ਯਾਰ ਕੀ ਜਬ ਨਜ਼ਰ ਝੁਕਾਈ ਦੇਖ ਲਈ ਉਹ ਕਿਸੇ ਨੇ ਪਾੜ ਨਹੀਂ ਸਕਣੀ ਦਿਲ ਦੇ ਸ਼ੀਸ਼ੇ ਵਿੱਚ ਜੇ ਤੂੰ ਉਸ ਨਾਰੇ ਦੀ ਉਸ ਆਵਾਜ਼ ਦੀ ਤਸਵੀਰ ਬਣਾ ਕੇ ਉੱਕਰ ਲੈਂਦੋ ਅੱਜ ਕਿਸੇ ਦੀ ਹਿੰਮਤ ਨਾ ਪੈਂਦੀ ਉਸ ਤਸਵੀਰ ਨੂੰ ਪਾੜਨ ਦੀ ਗੱਲ ਕਰਦਾ ਪਰ ਤੂੰ ਤਾਂ 30 ਸਾਲਾਂ ਅੰਦਰ ਕੇਵਲ ਕਾਗਜ਼ਾਂ ਦੀਆਂ ਤਸਵੀਰਾਂ ਅਤੇ ਕੱਪੜਿਆਂ ਦੀਆਂ ਤਸਵੀਰਾਂ ਹੀ ਸੰਭਾਲਦਾ ਰਿਹਾ ਹਾਂ ਅੱਜ ਦਾ ਦਿਹਾੜਾ ਤੈਨੂੰ ਇੱਕ ਗੱਲ ਦਾ ਸੱਦਾ ਦਿੰਦਾ ਹੈ ਇੱਕ ਆਵਾਜ਼ ਦਿੰਦਾ ਹੈ ਆ ਜੇ ਤੈਨੂੰ ਉਸ ਦਿਹਾੜੇ ਦੀ ਕੋਈ ਯਾਦ ਮਨ ਵਿੱਚ ਟਿੱਕੀ ਹੋਈ ਹੈ ਕਦੀ ਛੋਟੇ ਘੱਲੂਘਾਰੇ ਹੋਏ ਕਦੇ ਵੱਡੇ ਘੱਲੂਘਾਰੇ ਹੋਏ ਹੁਣ ਵੀ ਅਸੀਂ ਜਿਸ ਦਿਨ ਨੂੰ ਮਨਾ ਰਹੇ ਹਾਂ ਇਸ ਨੂੰ ਘੱਲੂਘਾਰਾ ਵੀਕ ਆਖਦੇ ਹਾਂ ਜਿਹੜਾ ਦੋਵਾਂ ਪਹਿਲੇ ਇਤਿਹਾਸਕ ਘੱਲੂਘਾਰਿਆਂ ਨਾਲੋਂ ਕਿਤੇ ਵੱਡਾ ਸੀ ਗਿਣਤੀ ਵਿੱਚ ਵੀ ਜਿਸ ਨੂੰ ਅਸੀਂ ਵੱਡਾ ਘੱਲੂਘਾਰਾ ਕਹਿੰਦੇ ਹਾਂ ਉਹਦੇ ਵਿੱਚ ਵੀ ਗਿਣਤੀ ਕਰਕੇ ਇਤਿਹਾਸਕਾਰ ਨੇ 30,000 ਸਿੱਖ ਦੀ ਸ਼ਹੀਦੀ ਦਾ ਜ਼ਿਕਰ ਕੀਤਾ ਹੈ ਪਰ ਜਿਸ ਘੱਲੂਘਾਰੇ ਵੀਕ ਦਾ ਆਖਰੀ ਦਿਨ ਅੱਜ ਤੁਸੀਂ ਮਨਾ ਰਹੇ ਹੋ ਇਹਦੇ ਵਿੱਚ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੀਮਤ ਨਹੀਂ ਕਰ ਸਕਦੇ ਇਹ ਗੱਲ ਵੱਖਰੀ ਹੈ ਖਿਆਲ ਕਰਿਓ ਕਿਉਂਕਿ ਉਹ ਘੱਲੂਘਾਰੇ ਕਰਨ ਵਾਲੇ ਪਛਾਣੇ ਜਾ ਰਹੇ ਸਨ ਸਾਹਮਣੇ ਦਿਸ ਰਹੇ ਸਨ ਇਸ ਘੱਲੂਘਾਰੇ ਵਿੱਚ ਸ਼ਾਮਿਲ ਹੋਣ ਵਾਲਿਆਂ ਨੂੰ ਅਸੀਂ ਆਪ ਖੁਦ ਨਹੀਂ ਪਛਾਣ ਰਹੇ ਸਾਡੇ ਵਿੱਚ ਅੱਜ ਵੀ ਬੈਠੇ ਨੇ ਅੱਜ ਵੀ ਅਸੀਂ ਉਹਨਾਂ ਦੇ ਸਾਹਮਣੇ ਸਿਰ ਝੁਕਾ ਰਹੇ ਹਾਂ ਅੱਜ ਵੀ ਉਹਨਾਂ ਦੀ ਗੁਲਾਮੀ ਸਾਨੂੰ ਆਪੇ ਨਹੀਂ ਅਹਿਸਾਸ ਕਰਾ ਰਹੀ ਕਿ ਅਸੀਂ ਗੁਲਾਮ ਜਿਸ ਦੇਸ਼ ਵਿੱਚ ਤੁਸੀਂ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਕਰ ਸਕਦੇ ਜਿਸ ਵਤਨ ਵਿੱਚ ਜਿਸ ਟਿਕਾਣੇ ਵਿੱਚ ਇੱਕ ਖਿਆਲ ਕਰਿਓ ਮੈਂ ਤਾਂ ਇੱਕ ਵਾਰ ਅਰਜ਼ ਕੀਤੀ ਸੀ ਬਾਬਾ ਰਾਮਦਾਸ ਜੀ ਨੇ ਇੱਕ ਗੱਲ ਕਹੀ ਕਹਿਣ ਲੱਗੇ ਅਬ ਮੋਏ ਖੂਬ ਵਤਨ ਗਏ ਭਾਈ ਬਾਬਾ ਰਾਮਦਾਸ ਜੀ ਦਾ ਸ਼ਬਦ ਹੈ ਮੇਰੇ ਕੋਲ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਹੀ ਐਗਜ਼ਾਮਪਲ ਨੇ ਉਦਾਹਰਣ ਬਾਬਾ ਰਾਮਦਾਸ ਜੀ ਨੇ ਆਖਿਆ ਅਬ ਮੋਏ ਖੂਬ ਵਤਨ ਗਏ ਭਾਈ ਵਤਨ ਬਦਲ ਲਿਆ ਮੈਂ ਮੇਰਾ ਹੁਣ ਉਹ ਵਤਨ ਨਹੀਂ ਰਿਹਾ ਜਿੱਥੇ ਮੇਰੀ ਚੀਖ ਤੇ ਮੇਰੀ ਆਵਾਜ਼ ਨੂੰ ਵੀ ਬੰਦ ਕਰ ਦਿੱਤਾ ਜਾਏ ਮੇਰਾ ਵਤਨ ਉਹ ਹੈ ਜਿੱਥੇ ਹਮੇਸ਼ਾ ਲਈ ਮੈਨੂੰ ਵਿਸ਼ਵਾਸ ਹੋ ਜਾਏ ਕਿ ਊਹ ਖੈਰ ਸਦਾ ਮੇਰੇ ਭਾਈ ਬਾਬਾ ਰਾਮਦਾਸ ਜੀ ਕਹਿਣ ਲੱਗੇ ਅਬ ਮੋਏ ਖੂਬ ਵਤਨ ਗਏ ਭਾਈ ਊਹ ਖੈਰ ਸਦਾ ਮੇਰੇ ਭਾਈ ਉੱਥੇ ਹਮੇਸ਼ਾ ਹਮੇਸ਼ਾ ਲਈ ਮੈਨੂੰ ਸੁਖੀ ਜੀਵਨ ਬਿਤਾਉਣ ਦਾ ਫੈਸਲਾ ਮਿਲਦਾ ਹੈ ਮੈਂ ਕੁਝ ਕੀਤਾ ਸੀ
ਤੇ ਸ਼ਾਇਰ ਨੇ ਆਪਣੀ ਜ਼ਬਾਨ ਨੂੰ ਬਦਲ ਕੇ ਲਫ਼ਜ਼ ਕਹੇ ਸਨ। ਅਬ ਤੋ ਸ਼ਰਮ ਸੀ ਆਤੀ ਹੈ ਇਸ ਵਤਨ ਕੋ ਵਤਨ ਕਹਿਤੇ ਹੋ। ਕਿਸ ਮੂੰਹ ਨਾਲ ਮੈਂ ਆਖਾਂ ਜਿਸ ਵਤਨ ਜਿਸ ਦੇਸ਼ ਦੀ ਧਰਤੀ 'ਤੇ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ ਹੋਵੇ, ਉਸ ਅਸਥਾਨ 'ਤੇ ਹਜ਼ਾਰਾਂ ਸਿੱਖਾਂ ਦੀ ਸ਼ਹੀਦੀ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਅੱਜ ਉਸੇ ਹੀ ਅਸਥਾਨ 'ਤੇ ਸਿੱਖ ਨੂੰ ਆਪਣੇ ਸ਼ਹੀਦਾਂ ਦੀ ਗੱਲ ਕਹਿਣ ਦਾ ਹੱਕ ਵੀ ਨਾ ਮਿਲੇ। ਇਸ ਤੋਂ ਵੱਡੀ ਹੋਰ ਗੁਲਾਮੀ ਕੀ ਹੋ ਸਕਦੀ ਹੈ। ਬਾਬਾ ਕਬੀਰ ਜੀ ਨੇ ਬੜੀ ਖੂਬਸੂਰਤ ਗੱਲ ਆਖੀ, ਉਲਾਂਭੇ ਨਾਲ ਰੱਬ ਨੂੰ ਮੁਕਾਤਬ ਕਰਕੇ ਕਹਿਣ ਲੱਗੇ, ਹੇ ਮੇਰੇ ਰੱਬ, ਮੈਨੂੰ ਮੁਕਤੀ ਨਹੀਂ ਚਾਹੀਦੀ, ਮੈਨੂੰ ਗੁਲਾਮੀ ਅਤੇ ਮੁਕਤੀ ਦਾ ਪਤਾ ਲੱਗ ਗਿਆ, ਅਹਿਸਾਸ ਹੋ ਗਿਆ। ਮਰਨ ਤੋਂ ਬਾਅਦ ਮਿਲਣ ਵਾਲੀ ਕਿਸੇ ਮੁਕਤੀ 'ਤੇ ਮੈਂ ਵਿਸ਼ਵਾਸ ਨਹੀਂ ਰੱਖਦਾ। ਜੇ ਮੈਂ ਇਸ ਧਰਤੀ 'ਤੇ ਆਪਣੀ ਸਾਰੀ ਜ਼ਿੰਦਗੀ ਗੁਲਾਮੀ ਵਿੱਚ ਕੱਟ ਜਾਣੀ ਹੈ, ਮੈਂ ਆਪਣੇ ਹੱਕਾਂ ਅਧਿਕਾਰਾਂ 'ਤੇ ਆਪਣੇ ਜੀਵਨ ਦੇ ਸਾਧਨਾਂ ਨੂੰ ਵੀ ਆਪਣੀ ਮਰਜ਼ੀ ਨਾਲ ਨਹੀਂ ਵਰਤ ਸਕਣਾ। ਜੇ ਮੈਂ ਆਪਣੇ ਜੀਵਨ ਦਾਤੇ ਦੀ ਗੱਲ ਵੀ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦਾ, ਤਾਂ ਫਿਰ ਵਿਸ਼ਵਾਸ ਕਰ, ਮੈਨੂੰ ਕਿਸੇ ਹੋਰ ਮੁਕਤੀ ਦੀ ਲੋੜ ਨਹੀਂ। ਇਹੋ ਗੱਲ ਕਹਿਣ ਲੱਗੇ, ਸੋਧੋ ਮੁਕਤ ਕਹਾਂਦੇ ਹੋ ਕੈਸੀ। ਮੈਂ ਜਾਣਨਾ ਚਾਹੁੰਦਾ ਮੁਕਤੀ ਮੈਨੂੰ ਕਿੱਥੇ ਦਿਓਗੇ, ਮੈਨੂੰ ਐਸੇ ਰੱਬ ਦੀ ਲੋੜ ਨਹੀਂ ਜਿਹੜਾ ਰੱਬ ਮੈਨੂੰ ਮਰਨ ਤੋਂ ਬਾਅਦ ਕਿਸੇ ਮੁਕਤੀ ਦਾ ਕੋਈ ਲਾਲਚ ਦੇਈ ਰੱਖੇ, ਅਤੇ ਇੱਥੇ ਮੈਂ ਸਾਰੀ ਜ਼ਿੰਦਗੀ ਗੁਲਾਮੀ ਦੀ ਬਿਤਾ ਲਵਾਂ। ਕਹਿਣ ਲੱਗੇ, ਹੇ ਮੇਰੇ ਰੱਬ, ਮੈਂ ਜਾਣਨਾ ਚਾਹੁੰਦਾ, ਸੋਧੋ ਮੁਕਤ ਕਹਾਂਦੇ ਹੋ ਕੈਸੀ। ਸੋਧੋ ਮੁਕਤ ਕਹਾਂਦੇ ਹੋ ਕੈਸੀ, ਕਰ ਪ੍ਰਸਾਦ ਮੋਹੇ ਪਾਈ ਹੈ। ਰਾਮ ਮੋਕੋ ਤਾਜ ਕਹਾਂ ਲੈ ਜਈ ਹੈ, ਰਾਮ ਮੋਕੋ ਤਾਜ ਦਾ ਦਿਹਾੜਾ ਕਾਗਜ਼ਾਂ ਕੱਪੜਿਆਂ ਗੱਤਿਆਂ ਦੇ ਬੋਰਡਾਂ 'ਤੇ ਲਿਖ ਕੇ ਛਾਪ ਕੇ ਤਸਵੀਰਾਂ ਬਣਾਉਣ ਵਾਲਾ ਨਹੀਂ। ਆਓ, ਜਿਹਦੀਆਂ ਤਸਵੀਰਾਂ ਬਣਾਉਣ ਦਾ ਚਾਅ ਰੱਖਦੇ ਹੋ, ਉਹਦੀ ਤਸਵੀਰ, ਉਹਦੇ ਲਫਜ਼, ਉਹਦਾ ਨਾਰਾ ਸ਼ਕਤੀ ਬਣ ਕੇ, ਤਸਵੀਰ ਬਣ ਕੇ ਸਾਡੇ ਅੰਦਰ ਉਕਰਿਆ ਜਾਏ, ਜਿਹਨੂੰ ਕੋਈ ਮਿਟਾ ਨਾ ਸਕੇ। ਜ਼ਰੂਰਤ ਹੈ, ਬਸ ਇਹ ਦਿਲ ਚਾਹੁੰਦਾ ਸੀ ਵੀ ਅੱਜ ਦਾ ਦਿਹਾੜਾ ਜੇ ਮੈਂ ਹਾਜ਼ਰੀ ਨਾ ਭਰਾਂ ਤਾਂ ਮਾਨੋ ਨਾ ਹਜ਼ਾਰਾਂ ਦੀ ਤਾਦਾਦ ਵਿੱਚ ਸ਼ਹੀਦ ਹੋਏ ਅਤੇ ਲੱਖਾਂ ਦੇ ਤਾਦਾਦ ਵਿੱਚ ਬੇਘਰ ਹੋਏ ਹੋਏ ਕੌਮੀ ਪਰਿਵਾਰਾਂ ਤੋਂ ਬੇਮੁੱਖ ਹੋ ਜਾਵਾਂਗਾ। ਜਿਵੇਂ ਵੀ ਹੋਵੇ, ਥੋੜ੍ਹੇ ਸਮੇਂ ਲਈ ਹਾਜ਼ਰੀ ਭਰਾਂ। ਨਾਲ ਇਹਦੇ ਨਾਲ ਇੱਕ ਉਤਸ਼ਾਹ ਮਿਲਿਆ ਕਿ ਆਉਣ ਵਾਲੇ ਹਫ਼ਤੇ ਤੋਂ
ਆਪਾਂ ਰੈਗੂਲਰ ਦੋਨੋਂ ਦਿਨ ਹਾਜ਼ਰੀ ਭਰਾਂਗੇ। ਸਤਿਗੁਰੂ ਅੰਗ ਸੰਗ ਹੋਵੇਗਾ ਅਗਲੇ ਫਰਾਈਡੇ ਸੈਚਰਡੇ ਦੇ ਤੋਂ ਲਗਾਤਾਰ। ਸਤਿਗੁਰੂ ਬਲ ਬਖਸ਼ੇ ਆਪਾਂ ਗੁਰੂ ਦੀ ਅਗਵਾਈ ਵਿੱਚੋਂ ਆਪਣਾ ਭਵਿੱਖ ਸਿਰਜੀਏ। ਮਨੁੱਖਾਂ ਦੀ ਅਗਵਾਈ ਨੇ ਕੁਝ ਨਹੀਂ ਕਰਨਾ, ਉਹਨਾਂ ਦੀ ਅਗਵਾਈ ਜਿਹੜੇ ਰੰਗ ਲਿਆ ਰਹੀ ਹੈ ਉਹ ਤੁਹਾਡੇ ਸਾਹਮਣੇ ਹੈ, ਕੱਲ੍ਹ ਜੋ ਰੰਗ ਲਿਆਈ ਹੈ ਉਹ ਵੀ ਤੁਹਾਡੇ ਸਾਹਮਣੇ। ਕੁਝ ਨੂੰ ਪਤਾ ਲੱਗ ਗਿਆ ਹੋਵੇ ਨੇ, ਦੂਜੇ ਨੂੰ ਲੱਗ ਜਾਏਗਾ। ਆਓ ਗੁਰੂ ਕੀ ਅਗਵਾਈ ਵਿੱਚੋਂ ਆਪਣੇ ਜੀਵਨ ਦਾ ਭਵਿੱਖ ਸਿਰਜੋ, ਕੌਮੀ ਭਵਿੱਖ ਸਿਰਜੋ, ਤਾਂ ਕਿ ਜੀਵਨ ਗੁਲਾਮ ਨਾ ਰਹੇ। ਕਦੀ ਆਜ਼ਾਦੀ ਦਾ ਸੁੱਖ, ਕਦੀ ਮੁਕਤੀ ਦਾ ਸੁੱਖ ਮਾਣ ਸਕੇ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚੇ ਖਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,